ਗੁੱਡ ਮਾਰਨਿੰਗ ਤਾਂ ਨਹੀਂ ਹੈਗੀ ਐਕਚੁਅਲੀ, ਇਹ ਗੁੱਡ ਆਫਟਰਨੂਨ ਹੀ ਹੋ ਗਈ ਹੈ, 1 ਵਜੇ ਚੱਲਾ ਆ। ਅੱਜ ਸਾਡੀ ਮਾਰਨਿੰਗ ਬਹੁਤ ਬਿਜ਼ੀ ਸੀਗੀ। ਬਿਜ਼ੀ ਕਾਤੇ ਸੀਗੀ ਐਕਚੁਅਲੀ, ਅੱਜ ਮੈਂ ਆਪਣੇ ਕੰਮ ਤੇ ਗਈ ਸੀਗੀ ਕਾਫੀ ਦਿਨਾਂ ਬਾਅਦ, ਆਫਟਰ 4 ਮੰਥਸ। ਕੁਛ ਪੇਪਰ ਵਰਕ ਕਰਨਾ ਸੀਗਾ ਤੇ ਨਾਲ ਹੀ ਮੈਂ ਡੋਸੇ ਦਾ ਬੈਟਰ ਲੈ ਕੇ ਆਉਣਾ ਸੀ। ਮੇਰਾ ਡੋਸਾ ਖਾਣ ਨੂੰ ਬਹੁਤ ਦਿਲ ਕਰਦਾ ਸੀ। ਹੈਲੋ ਤੇਗਵੀਰ, ਹੈਲੋ ਗੁਰਦਾਤ। ਤੇਗਵੀਰ ਦਾ ਫਰੈਂਡ ਆਇਆ ਅੱਜ ਤੇਗਵੀਰ ਦੇ ਹਾਊਸ ਪਲੇ ਕਰਨ। ਲੁੱਕ ਇਹਨਾਂ ਨੇ ਮੈਸ ਦੇਖ ਕੇ ਕੀਤਾ। ਓ ਮਾਈ ਗॉड। ਤੇ ਹੁਣ ਦੱਸੋ ਕੀ ਖਾਣਾ ਫਿਰ ਨੈਣਾ? What would you like? Orange juice. You want orange juice? I want apple juice. Apple juice? Yes. Okay. ਤੇ ਇਹਨਾਂ ਨੂੰ ਮੈਂ ਬਣਾ ਕੇ ਦਊਂਗੀ ਹੁਣ ਜੂਸ। ਓ ਡਿਸ਼ੂ। ਤੇ ਇਹਨਾਂ ਨੂੰ ਮੈਂ ਬਣਾ ਕੇ ਦਊਂਗੀ ਜੂਸ। ਮਨਦੀਪ ਲੱਗਿਆ ਨਹਾਉਣ। ਮਨਦੀਪ ਦਾ ਕੰਮ ਕਰਨਾ, ਕੁਛ ਕਰਾਉਣਾ ਆ ਤੇ ਹੋਰ 1-2 ਕੰਮ ਆ। ਮਨਦੀਪ ਚੱਲੇ ਉੱਥੇ ਹੁਣ ਰੈਡੀ ਹੋ ਕੇ। ਤੇ ਮੈਂ ਨਿਆਣਿਆਂ ਨੂੰ ਦਊਂਗੀ ਕੁਛ ਖਾਣ ਨੂੰ ਬਣਾ ਕੇ। ਤੇ ਉਸ ਤੋਂ ਬਾਅਦ ਤੁਹਾਨੂੰ ਸ਼ੇਅਰ ਕਰਦੇ ਆ ਆਪਣੀ ਅੱਗੇ ਦੀ ਰੂਟੀਨ। ਤੇ someone I think coming. Can you open the door? Someone coming. Let's check. Who is coming? Hello. ਸਾਰੇ ਬਿਮਾਰੀ ਪਈ ਆ। Hello, ਆ ਮੇਰੀ ਪਿੰਡੀ ਬਿਮਾਰ ਪਈ ਆ। ਜੱਫੀ ਹੱਗੀ ਕਰੋ ਮਾਸੀ ਨੂੰ ਘੁੱਟ ਕੇ। ਮਨਦੀਪ ਚੇਂਜ ਕਰਕੇ ਆਪਣੇ ਬੂਟ, ਉਹ ਤਾਂ ਮੈਨੂੰ ਕੱਲ ਹੀ ਪਤਾ ਸੀਗਾ ਕਿ ਇੱਕ ਵਾਰ ਸਾਡੇ ਘਰ ਚੀਜ਼ ਆ ਜਾਵੇ ਤਾਂ ਉਹ ਮਨਦੀਪ ਕਦੀ ਵੀ ਨਹੀਂ ਪਾਉਂਦੇ। 1-2 ਵਾਰੀ ਚੇਂਜ ਕਰਕੇ ਫੇਰ ਪਾਉਂਦੇ ਮਨਦੀਪ। ਕੱਲਿਆਂ ਦਾ ਇਦਾਂ ਕਹੋ ਨਾ, ਕੱਲਿਆਂ ਦਾ ਗੇੜਾ ਵੱਜਦਾ ਫਿਰ। ਤੇ ਮੈਨੂੰ ਹੱਡੀ ਨਹੀਂ ਆਈ। ਤੁਸੀਂ ਕਰਾ ਲਿਆ ਲਾਇਸੈਂਸ ਆਪਣਾ? ਅੱਛਾ, ਲਾਇਸੈਂਸ ਵੀ ਕਰਾ ਕੇ ਆਇਆ? ਐਕਸਪਾਇਰ ਹੋ ਗਿਆ ਸੀ ਨਾ। 190 ਮੈਂ 3 ਵਜ ਗਏ। ਮੈਂ ਤਾਂ ਪਹਿਲਾਂ ਹੀ ਕਿਹਾ ਸੀ, ਮੈਂ ਕਿਹਾ ਮਨਦੀਪ 3 ਵਜੇ ਤੋਂ ਪਹਿਲਾਂ ਨਹੀਂ ਆਉਂਦੇ ਘਰ। ਆਰਟੀ ਪਤਾ ਕਿੰਨੀ ਲੈਣ ਲੱਗੀ ਹੁਣ? ਦੱਸਾਂ ਕਿਉਂ? ਮੈਂ ਟੈਸਟ ਇੰਨੀ ਵਾਰੀ ਮੈਂ ਟੈਸਟ ਦਿੱਤੇ ਤਾਂ ਮੈਨੂੰ ਨਹੀਂ ਪਤਾ। ਮੇਰੇ ਤੋਂ ਬਾਅਦ ਬੋਲ ਗਿਆ ਜੀ। ਟਾਈਮ ਹੋ ਗਿਆ 4:30 ਹੋ ਗਿਆ। ਹੁਣ ਹੋ ਗਿਆ 4:45। ਲੰਚ ਅਸੀਂ ਕਰ ਲਿਆ ਸੀ ਰਾਈਸ ਐਂਡ ਸਾਂਬਰ। ਸਾਊਥ ਇੰਡੀਅਨ ਬਣ ਗਿਆ ਸੀ ਅਸੀਂ। ਸਵਾਦ ਸੀ ਨਾ। ਕਦੀ ਕਦੀ ਸਾਂਬਰ ਐਂਡ ਰਾਈਸ ਖਾਣਾ ਬਹੁਤ ਵਧੀਆ ਲੱਗਦੇ। ਤੇ ਹੁਣ ਆਪਾਂ ਜਾ ਰਹੇ ਹਾਂ, ਅਸੀਂ ਜਾਣਾ ਆ ਸੈਟਰਡੇ ਨੂੰ ਸਨੋਈ ਮਾਊਂਟੇਨ। ਤੇ ਉਹਦੇ ਲਈ ਸਾਡੇ ਕੋਲ ਕੱਪੜੇ ਨਹੀਂ ਹੈਗੇ। ਮੇਰੇ ਬੁੱਬੂ ਲਈ ਕੱਪੜੇ ਨਹੀਂ ਹੈਗੇ। ਉਹ ਮੇਰੇ ਬੁੱਬੂ ਨੂੰ ਕੱਪੜੇ ਲੈਣ ਚੱਲੇ ਅਸੀਂ, ਇਸ ਲਈ ਗਲਵਸ ਲੈਣ ਚੱਲੇ, ਸ਼ੂ ਲੈਣ ਚੱਲੇ, ਨਾਲੇ ਜੈਕਟ ਵਗੈਰਾ। ਤੇ ਜੇ ਮੇਰੇ ਸ਼ੂ ਮਿਲ ਗਏ। 2 sides ago. ਓਕੇ, 2 ਸਾਈਡ ਹੈਗਾ। ਓਕੇ, That's a ABCD. That's ਓਕੇ, ਦੱਸ ABCD। ਤੇ ਆਪਾਂ ਜਾ ਰਹੇ ਹਾਂ ਉਧਰ ਨੂੰ, ਦੇਖਦੇ ਹਾਂ ਕੀ ਮਿਲਦਾ। ਤੇ ਆਪਾਂ ਉੱਧਰ ਜਾ ਰਹੇ ਹਾਂ, ਉਹ ਸ਼ੌਪ ਆ ਨਾ ਜਿੱਥੇ ਸਾਰੇ ਸਨੋ ਦੇ ਕੱਪੜੇ ਮਿਲਦੇ ਆ ਨਾ। ਤੇ ਟੈਂਪਰੇਚਰ ਚੈੱਕ ਕੀਤਾ ਆ ਉੱਥੇ ਦਾ। ਸਨੋਈ ਮਾਊਂਟੇਨ ਦਾ ਸੈਟਰਡੇ ਸੰਡੇ ਦੋਨੇ ਦਿਨ ਸਨੋ ਪੈਣੀ ਆ। 70% ਆ ਸਨੋ। ਤੇ ਅਸੀਂ ਜਾ ਰਹੇ ਹਾਂ ਸਿੱਧਾ ਸੈਟਰਡੇ ਨੂੰ। ਤੇ ਸੈਟਰਡੇ ਤਾਂ 70% ਸਨੋ ਆ। ਤੇ ਇਸ ਲਈ ਸਾਨੂੰ ਚਾਹੀਦੇ ਆ ਮੋਟੇ ਕੱਪੜੇ। ਤੇ ਆਪਾਂ ਬਸ ਜਾ ਰਹੇ ਹਾਂ ਹੁਣ। 1-ਅੱਧੀ ਜੈਕਟ ਲੈ ਕੇ ਆਵਾਂਗੇ, ਸ਼ੂ ਤਾਂ ਡੈਫੀਨੇਟਲੀ ਆ, ਤੇ ਗਲਵਸ। 3-4 ਚੀਜ਼ਾਂ ਜਿਹੜੀਆਂ ਜ਼ਰੂਰੀ ਚਾਹੀਦੀਆਂ ਲੈ ਕੇ ਆਵਾਂਗੇ। ਹੁਣ ਉੱਥੋਂ ਬਿਮਾਰ ਹੋ ਕੇ ਆ ਜੀ ਅਸੀਂ। ਤੇ ਇੱਕ ਵੀ ਪਿੱਛੇ ਨਹੀਂ ਕਰਤਾ। ਨੀ
ਕੋਈ ਸਾਈਜ਼ ਸੂਈਜ਼ ਨਹੀਂ ਮਿਲਦਾ ਉੱਥੇ ਤੇ ਸਾਰੇ ਲੋਕੀ ਅੱਜ ਕੱਲ੍ਹ ਸਨੋ ਨਹੀਂ ਜਾਂਦੇ ਆ ਤੇ ਸਾਰੇ ਸਾਈਜ਼ ਖਤਮ ਹੋਏ ਆ ਜੀ ਮੇਰਾ ਪੁੱਤ ਨਾ ਫੀਲਿੰਗ ਵੈਲ ਹਾਂਜੀ ਤੇ ਐਕਚੁਅਲੀ ਨਾ ਆਉਂਦੇ ਹੁੰਦੇ ਨਾ ਤੇਜ਼ ਤਾਂ ਪਹਿਲੇ ਥੋੜਾ ਨਾ ਉਹਨੂੰ ਲੱਗਦਾ ਸੀ ਬੁਖਾਰ ਆ ਪਰ ਜਿੱਦਾਂ ਹੀ ਆਪਾਂ ਨਾ ਘਰ ਆਉਂਦੇ ਸੀ ਤੇ ਰਸਤੇ 'ਚ ਉਹ ਕਹਿੰਦਾ ਮੇਰਾ ਸਿਰ ਬਹੁਤ ਆਉਂਦਾ ਮੰਮਾ ਤੇ ਜਦ ਮੇਰੇ ਹੱਥ ਲੱਗ ਦੇਖਿਆ ਤਾਂ ਉਹਨੂੰ ਬੁਖਾਰ ਬਹੁਤ ਹੋਇਆ ਸੀ ਉੱਦਾਂ ਵੀ ਸੁੱਤਾ ਹੀ ਸੀਗਾ ਮਨਦੀਪ ਨੂੰ ਚੱਕਿਆ ਹੀ ਸੀਗਾ ਉੱਥੇ ਅਸੀਂ ਸਪੈਸ਼ਲੀ ਤੇਗ ਬਦਲੇ ਗਏ ਸੀ ਕਰਕੇ ਆਪਾਂ ਵੀਕਐਂਡ 'ਤੇ ਸਨੋਈ ਮਾਊਂਟੇਨ ਜਾ ਰਹੇ ਹਾਂ ਤੇ ਤੇਗ ਵੀ ਲਈ ਲੈ ਕੇ ਆਂਦੀ ਇੱਕ ਆਹ ਵਾਲੀ ਜੈਕਟ ਤੁਸੀਂ ਉੱਥੇ ਜਾ ਕੇ ਪਾਉਣ ਲਈ ਤੇ ਆਹ ਵਾਲੇ ਲੈ ਕੇ ਆਂਦੇ ਉਹਦੇ ਲਈ ਗਲਵਸ ਤੇ ਆਹੀ ਦੋ ਚੀਜ਼ਾਂ ਮੈਂ ਜਲਦੀ ਉੱਥੋਂ ਚੱਕੀ ਐਂਟੀਬਾਇਓਟਿਕ ਦੇਣ ਤੋਂ ਬਾਅਦ ਤੇ ਨਿਊਰੋਫਿਨ ਦਿੱਤੀ ਹੁਣ ਨਿਊਰੋਫਿਨ ਖਾ ਕੇ ਹੁਣ ਥੋੜਾ ਜਿਹਾ ਉਹ ਸੈਟਲ ਡਾਊਨ ਹੋਇਆ ਆ ਤੇ ਹੁਣ ਸੌਂ ਗਿਆ ਆ ਉਹ ਤੇ ਪਰ ਮੈਂ ਬਹੁਤ ਜ਼ਿਆਦਾ ਅਪਸੈਟ ਹੋ ਗਈ ਸੀਗੀ ਜਦੋਂ ਉਹਦਾ ਮੱਥੇ ਨੂੰ ਹੱਥ ਲਾ ਕੇ ਦੇਖਿਆ ਨਾ ਬਹੁਤ ਜ਼ਿਆਦਾ ਗਰਮ ਸੀਗਾ ਉਹਦਾ ਮੱਥਾ ਤੇ ਪਹਿਲਾਂ ਤਾਂ ਮਨਦੀਪ ਕਹਿੰਦੇ ਸਿੱਧੇ ਡਾਕਟਰ ਕੋਲ ਚੱਲਦੇ ਆ ਨਾ ਫਿਰ ਮੇਰੀ ਬਿਗ ਸਿਸਟਰ ਦਾ ਫੋਨ ਆਇਆ ਵੱਡੀ ਵਾਲੀ ਦਾ ਤਾਂ ਉਹ ਕਹਿੰਦੀ ਕਿ ਮੇਰੇ ਕੋਲ ਐਂਟੀਬਾਇਓਟਿਕ ਪਈ ਹੋ ਆ ਕਰਕੇ ਦੋ ਦਿਨ ਪਹਿਲਾਂ ਉਹਦਾ ਮੁੰਡਾ ਵੀ ਬਿਮਾਰ ਸੀਗਾ ਤੇ ਤੁਸੀਂ ਉਹ ਵਾਲੀ ਐਂਟੀਬਾਇਓਟਿਕ ਦੇ ਦਿਓ ਤੇ ਹੁਣ ਡਾਕਟਰ ਦਾ ਇਸ ਟਾਈਮ ਨਹੀਂ ਮਿਲਣਾ ਕਰਕੇ 6:30 ਹੋ ਗਏ ਸੀ ਉਦੋਂ ਤੇ ਹੁਣ ਤਾਂ ਨੀਅਰਲੀ 7:30 ਹੋਣ ਵਾਲੇ ਆ ਤੇ ਫਿਰ ਮੈਂ ਘਰ ਆ ਕੇ ਉਹਨੂੰ ਮੌਕਸਿਲ ਦਿੱਤੀ ਤੇ ਮੌਕਸਿਲ ਤੋਂ ਬਾਅਦ ਉਹਨੂੰ ਸੌਂ ਗਿਆ ਆ ਮਨਦੀਪ ਤੇ ਤੇਗੇ ਦੋਨੇ ਦੂਜੇ ਕਮਰੇ ਸੁੱਤੇ ਪਏ ਆ ਤੇ ਹੁਣ ਮੈਂ ਥੋੜਾ ਬਹੁਤਾ ਕੰਮ ਕੀਤਾ ਕਿਚਨ 'ਚ ਆ ਕੇ ਭਾਂਡੇ ਮਾਂਜੇ ਬਸ ਕਿਚਨ ਸਮੇਟ ਕੇ ਹਟੀਆਂ ਕਰਕੇ ਇੱਦਾਂ ਹੀ ਛੱਡ ਕੇ ਚਲੇ ਗਿਆ ਸੀ ਉਦੋਂ ਤੇ ਹੁਣ ਦੇਖਦੇ ਆ ਕਦੋਂ ਮਨਦੀਪ ਉੱਠਦੇ ਆ ਤੇ ਉੱਠਣ ਤੋਂ ਬਾਅਦ ਹੀ ਫਿਰ ਮੈਂ ਡਿਨਰ ਰੈਡੀ ਕਰੂੰਗੀ ਜੇ ਤੇਗ ਨੇ ਕੁਛ ਖਾਣਾ ਹੋਇਆ ਜਾਂ ਦੁੱਧ ਘਰ ਪੀਣਾ ਹੋਇਆ ਉਹਨੇ ਨਾ ਤੇ ਮੈਂ ਦੁੱਧ ਉਬਾਲ ਕੇ ਰੱਖਣ ਲੱਗੀ ਹਾਂ ਹੁਣ ਉਹਦੇ ਲਈ ਇਲਾਇਚੀ ਲੂਚੀ ਪਾ ਕੇ ਨਾ ਮੈਂ ਆ ਗਈ ਹਾਂ ਕਿਚਨ 'ਚ ਨੀਅਰਲੀ 9 ਵੱਜ ਗਏ ਸੀਗੇ ਮੈਨੂੰ ਡਿਨਰ ਪ੍ਰਪੇਅਰ ਕਰਨ ਲੱਗਿਆ ਕਰਕੇ ਮੇਰਾ ਮਾਈਂਡ ਬਿਲਕੁਲ ਵੀ ਕੰਮ ਨਹੀਂ ਕਰ ਰਿਹਾ ਸੀਗਾ ਤੇ ਮੈਂ ਇੰਨੀ ਕੁ ਅਪਸੈਟ ਹੋ ਗਈ ਸੀਗੀ ਤੇਗ ਨੂੰ ਦੇਖ ਕੇ ਕਿ ਤੇਗ ਦਾ ਨਾ ਬੁਖਾਰ ਬਹੁਤ ਜ਼ਿਆਦਾ ਹੋ ਗਿਆ ਸੀਗਾ ਥੋੜ੍ਹੇ ਮਿੰਟਾਂ ਵਿੱਚ ਹੀ ਬਹੁਤ ਜ਼ਿਆਦਾ ਹੋ ਗਿਆ ਸੀਗਾ ਨਾ ਤੇ ਉਸ ਤੋਂ ਬਾਅਦ ਤੇਗ ਨੇ ਫਿਰ ਉੱਠ ਕੇ ਉਲਟੀ ਵੀ ਕਰ ਦਿੱਤੀ ਇਸ ਤੋਂ ਬਾਅਦ ਨਾ ਡਿਨਰ ਬਣਾਉਣ ਤੋਂ ਪਹਿਲਾਂ ਉਹਨੇ ਉਲਟੀ ਵੀ ਕਰ ਦਿੱਤੀ ਤੇ ਉਲਟੀ ਕਰਨ ਤੋਂ ਬਾਅਦ ਉਹ ਕੁਝ ਖਾ ਵੀ ਨਹੀਂ ਰਿਹਾ ਸੀਗਾ ਤੇ ਮੈਂ ਬਹੁਤ ਜ਼ਿਆਦਾ ਟੈਨਸ਼ਨ 'ਚ ਆ ਗਈ ਸੀ ਪਰ ਫਿਰ ਵੀ ਮੈਂ ਉਹਨੂੰ ਥੋੜ੍ਹਾ ਜਿਹਾ ਕੱਪ ਦੁੱਧ ਦਾ ਗਰਮ ਕਰਕੇ ਦਿੱਤਾ ਸੀਗਾ ਇਲਾਇਚੀ ਲੂਚੀ ਪਾ ਕੇ ਨਾ ਕਿ ਥੋੜ੍ਹਾ ਉਹਦਾ ਮਤਲਬ ਭੁੱਖ ਨਾ ਲੱਗੇ ਨਾ ਉਹ ਕਰਕੇ ਭੁੱਖ 'ਚ ਦਵਾਈ ਵੀ ਦੇਣੀ ਠੀਕ ਨਹੀਂ ਆ ਤੇ ਮੇਰੇ ਕੋਲ ਆ ਟਿੱਕੀਆਂ ਪਈਆਂ ਸੀ ਤੇ ਉੱਦਾਂ ਦਾ ਬਾਰਬੀਕਿਊ ਵਾਲਾ ਸਮਾਨ ਪਿਆ ਸੀ ਥੋੜ੍ਹਾ ਜਿਹਾ ਤੇ ਮੈਂ ਮਨਦੀਪ ਨੂੰ ਇੱਕ ਫੁੱਟਲੌਂਗ ਜਿਹਾ ਬਣਾ ਦਿੱਤਾ ਕਰਕੇ ਮੇਰੇ ਕੋਲ ਬ੍ਰੈਡ ਇਹ ਵਾਲੀ ਪਈ ਸੀ ਪਹਿਲਾਂ ਦੀ ਜਿੱਦਾਂ ਕਿ ਤੁਸੀਂ ਜਿਹੜੀ ਰੈਸਪੀ ਦੇਖੀ ਹੋਣੀ ਹੈ ਗਾਰਲਿਕ ਬ੍ਰੈਡ ਦੀ ਤੇ ਇਹ ਵਾਲੀ ਬ੍ਰੈਡ ਉੱਦਣ ਦੀ ਲਿਆ ਕੇ ਮੈਂ ਰੱਖੀ ਹੋ ਸੀਗੀ ਤੇ ਸਿੰਪਲ ਜੀ ਰੈਸਪੀ ਹੈ ਵੈਰੀ ਈਜ਼ੀ ਹਰ ਕੋਈ ਬਣਾ ਸਕਦਾ ਆ ਜਸਟ ਮੈਂ ਟਿੱਕੀਆਂ ਨੂੰ ਫਰਾਈ ਕਰ ਲਿਆ ਸ਼ੈਲੋ ਫਰਾਈ ਕੀਤਾ ਤੇ ਆਲੂ ਬੋਇਲ ਕੀਤੇ ਹੋਏ ਪਏ ਸੀ ਫਰਿੱਜ ਵਿੱਚ ਸੋਇਆ ਚਾਪ ਸੀਗੀਆਂ ਤਾਂ ਇਹਨਾਂ ਨੂੰ ਮੈਂ ਅਸੈਂਬਲ ਕਰਤਾ ਬ੍ਰੈਡ ਦੇ ਵਿੱਚ ਜਿੱਦਾਂ ਵੀ ਤੁਹਾਨੂੰ ਪਸੰਦ ਆ ਜਿੱਦਾਂ ਵੀ ਤੁਸੀਂ ਕਰਨਾ ਚਾਹੁੰਦੇ ਆ ਨਾ ਤਾਂ ਇਹਨੂੰ ਮੈਂ ਟੋਸਟਰ 'ਚ ਨਹੀਂ ਗਰਮ ਕੀਤਾ ਤਵੇ 'ਤੇ ਥੋੜ੍ਹਾ ਕ੍ਰਿਸਪੀ ਜਿਹਾ ਗਰਮ ਹੋ ਜਾਂਦਾ ਆ ਥੋੜ੍ਹਾ ਟੇਸਟ ਵਧੀਆ ਆਉਂਦਾ ਆ ਤੇ ਮਨਦੀਪ ਨੇ ਖਾਧਾ ਮੈਨੂੰ ਤਾਂ ਟੇਸਟ ਵੀ ਨਹੀਂ ਪਤਾ ਕਿੱਦਾਂ ਦਾ ਹੋਣਾ ਇਹਦਾ ਤੇ ਬਟ ਜਿੱਦਾਂ ਮਰਜ਼ੀ ਕਰਕੇ ਆਪਣਾ ਮੈਂ ਡਿਨਰ ਰੈਡੀ ਕੀਤਾ ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਵਾਲੀ ਰੈਸਪੀ ਤੇ ਇਹ ਵਾਲੀ ਵੀਡੀਓ ਵਧੀਆ ਲੱਗੀ ਹੋਊਗੀ ਤੇ ਮੈਂ ਮਿਲਦੀ ਹਾਂ ਤੁਹਾਨੂੰ ਆਪਣੀ ਨੈਕਸਟ ਵੀਡੀਓ